Like the video, subscribe to the channel and press the bell icon for latest video update. दोस्तों ये जड़ियाँ चार तस्वीरां देख रहे हो अक्षय कुमार विनय शर्मा पवन गुप्ता ते मुकेश सिंह दियाँ 16 दिसंबर 2012 नूं इन्हां ने निरपै कांड विच बहुत ही भयानक बलात्कार किया ते बहुत बाद विच उन्हों बड़े ब्रूटल तरीके नाल लड़की नूं मारिया इन्हों 22 जनवरी नूं सवेरे 7 बजे फांसी इन्हां चारों नूं दित्ती जाएगी। ये निरपै दी मदर ने खुशी जाहिर करदिया ये कहा हैगा भी बड़ी देर बाद इंसाफ मिलया, खास तौर पर कहिंदे भी 7 साल बाद बेटी नूं इंसाफ मिलया हैगा। उन्होंने कहा हैगा भी चारों दोषियों की फांसी की सज़ा मिलने तो बाद देश दीआं औरतां नूं ताकत मिलेगी ते लोकां दा न्याय व्यवस्था ते विश्वास वधेगा। निरपै दे पिता बद्रीनाथ ने दस्या कि अदालती फैसले ते प्रतिकर्म करदिआं इस फैसले नाल अजिहे जुर्म करन वाले लोकां दे मनां विच डर पैदा होएगा। सो ये जिहड़ी खबर हैगी आ दिल्ली दी पटियाला हाउस कोर्ट ने निरपै कांड दे 85 महीनों बाद चारों दोषियों नू मौत दे वारंट जारी कर दिते हैगे, जिस मुताबक 22 जनवरी नू सवेरे 7 बजे चारों दोषियों नू फांसी सज़ा दी जाएगी। तुहानू पता हैगा दिसंबर 2012 विच समूहक जबर जनाह मामले विच ये जिहड़े चारों ही दोषी आ इन्हां नू अदालत ने सज़ा सुनाई है, जिहड़ा कि हर एक सोसाइटी दे लोकां ने इन्हू वेलकम किया हैगा। होर आम लोकी बुद्धिजीवी ते उन्हां दा की प्रतिकर्म आओ असीं सुणदे आं। दोस्तों जिवें कि सानू पता ही है कि 16 दिसंबर 2012 नूं दिल्ली विखे एक निरपया नां दी लड़की दे नाल बड़ा बुरी तरह नाल बलात्कार किया गया सी। ओ कुल 6 दरिंदे सन, पूरे भारत विच बड़ा कोहराम मच गया सी, लोग सड़कां ते उतर आए सन ते तरह तरह के प्रदर्शन होए सन। सरकार नूं बड़ा वक्त पिया सी उस वेले ते ओ लड़की बेचारी 10 दिन जिंदगी मौत की लड़ाई लड़द्या होया 26 दिसंबर 2012 नूं अपनी जान की आहुति दे गई सी। उस तों बाद न्यायिक प्रक्रिया अधीन लंबी कार्रवाई चली ते अज पता लग्या कि उन्हां दोषियों विच्चों चारां नूं 22 तरीक नूं 7 बजे फांसी दे दित्ती जाएगी। इन्हां दे विच्चों एक दोषी राम सिंह सी जिन्हों मुख दोषी कहा जांदा तां उहदी मौत हो चुकी है ते एक नाबालग दोषी नूं कहा गया कि वह अपनी सज़ा पूरी करके बरी भी हो चुके है। मेरे ख्याल दे विच इह जिहड़ा नाबालग दोषी है इस नूं भी किसे तरीके नाल सज़ा दा वधेरी सज़ा दा वडेरी सज़ा दा भागी बनाया जाना जरूरी सी, क्योंकि कुछ एक डॉक्टरां दा कहना है कि इह जिहड़े रसायण बंदे दे दिमाग विच इस तरह दे हुंदे ने जिहड़े काम प्रवृत्ति नूं उकसाउंदे रहिंदे आ ते ओह रिपेयरेबल नहीं हुंदे ते इस लई अजिहे मनुखां नूं अंत तक उन्हां दी मौत तक जां तां जेल च रख देना चाहीदा जां फिर उन्हां नूं उन्हां दे जीवन दा अंत ही कर देना चाहीदा, क्योंकि जद भी अजिहे लोक जेल तो बाहर आउंदे आ तां उन्हां ते कोई यकीन नहीं कीता जा सकदा कि ओह साफ सुथरी जिंदगी मनुखां दी तरह जिउणगे भी कि नहीं। पर खैर चलो जो होया तां हुण असीं आउने आ कि निरपया कांड दे विच इह जिहड़े चार दोषी आ इन्हां नूं जिहड़ी फांसी दी सज़ा दित्ती जा रही है कि ये जायज है जां नहीं। मेरे ख्याल दे विच ये सज़ा जायज है ते ये दित्ती ही जानी चाहीदी सी। घट्टो घट
उस लड़की दे मापियां नूं मानसिक संतुष्टि ते मिलेगी कि हाँ उन्हां दी बच्ची दे नाल न्याय होया। ते किते ना किते होर लोग जड़े अजिही मानसिकता दे शिकार ने तियां भैणां दी इज्जत ते हल्ला बोलदे ने, उन्हां नूं भी किते ना किते ये संदेश जाएगा कि जे असीं अजिहा कम करांगे तां देर सवेर साडी भी जान ते बन सकदी है। सो मेरी जाचे भारतीय न्याय प्रणाली दे विच ये बलात्कारियों नूं दित्ती जाण वाली फांसी का फैसला बिल्कुल जायज है ते होना ही चाहिदा सी। ते सो मैं भारतीय न्याय व्यवस्था दी इस फैसले दी जड़ी गल है उस ते बहुत खुश हाँ ते आस करदी हाँ कि इस प्रक्रिया नूं इन्नी लंबी चलाउण दी बजाए छेती तो छेती फास्ट ट्रैक अदालतां दे राहीं अजिहे मामलियां दा फैसला घट्टो घट समें दे विच तय कीता जावे तां कि अजिहियां वारदातां दे विच जड़े शिकार बनदियां ने लड़कियां उन्हां नूं पूर्ण न्याय मिल सके। ते न्याय इस तरह का ही होना चाहिए जिस तरह का निर्भय कांड दे विच होया, मतलब मौत की सज़ा फांसी की सज़ा। बिल्कुल सही फैसला ते दुरुस्त फैसला। धन्यवाद दोस्तों। देखो जिदा तुसी दसे कि 16 दसंबर 2012 नूं इह इक जिहड़ा अतनिंदन योग बहुत ही भयानक जिहड़ा कांड है दिल्ली दे विच होया निर्भय नां दी कुड़ी दे नाल। खैर निर्भय तां उहनूं दे दित्ता गया नाम, असल नाम उहदा सी ज्योति सी शायद सुणन च आया। ते दोषी जिहड़े सीगे उहनां इह जिहड़ी इक लंबी कानूनी प्रक्रिया दे बाद उहनां नूं जे हुण चलो इह इक वधिया फैसला है कि उहनां नूं फांसी दी सज़ा हो रही है ते होनी भी चाहीदी है, पर तुसीं देखो ना कि भी इहदे विच समां किन्ना लग्गा। 7 साल दे करीब समां जिहड़ा उह लग गया ते किते ना किते लगदा कि भी इह भी अंडर प्रैशर हो रिहा, क्योंकि जिहड़ा हैदराबाद दे विच प्रियंका रेडी नाम दी जिहड़ी लड़की दे नाल जो इक इन्ना भयानक कांड जिहड़ा रेप कांड होया ते उहदे तों जिहड़ा बाद हलचल जिहड़ी उह पूरे भारत दे विच होई आ, ते मैनू लगदा किते ना किते उस तों प्रैशराइज़ हो के इह चीज़ जिहड़ी होण जा रही है, उहनां नूं फांसी दी सज़ा होण जा रही है। पर ਉਹ ਕਹਿੰਦੇ ਨਾ ਕਿ ਕਾਨੂੰਨ ਬਹੁਤ ਇਹਦੀ ਜਿਹੜੀ ਚਾਲ ਆ ਬੜੀ ਮੱਧਮ ਹੈ। ਇੰਨਾ ਵੱਡਾ ਹਾਦਸਾ ਹੋ ਗਿਆ ਦਿੱਲੀ ਦੇ ਵਿੱਚ, ਇੱਕ ਲੜਕੀ ਜਿਹੜੀ ਸੀਗੀ ਉਹਦੇ ਨਾਲ ਇੰਨਾ ਵੱਡਾ ਕਾਂਡ ਰੇਪ ਕਾਂਡ ਹੁੰਦਾ ਹੈ ਅਤੇ ਫਿਰ ਉਹਨੂੰ ਬੜੀ ਬੁਰੀ ਤਰ੍ਹਾਂ ਨੂੰ ਮਾਰ ਦਿੱਤਾ ਜਾਂਦਾ ਅਣਮਨੁੱਖੀ ਤਸੀਹੇ ਦੇ ਦੇ ਕੇ। ਅਤੇ ਦੇਖੋ ਉਸ ਵੇਲੇ ਵੀ ਪੂਰਾ ਭਾਰਤ ਜਿਹੜਾ ਸੜਕਾਂ 'ਤੇ ਉਤਰਿਆ ਅਤੇ ਕੈਂਡਲ ਮਾਰਚ ਕੱਢੇ ਗਏ ਪੂਰੇ ਭਾਰਤ ਦੇ ਵਿੱਚ। ਇਹਦੇ ਬਾਵਜੂਦ ਵੀ ਦੇਖੋ 7 ਸਾਲ ਲੱਗ ਗਏ ਕਿ ਉਹਨਾਂ ਨੂੰ ਹੁਣ ਜਾ ਕੇ ਜਿਹੜੀ ਉਹਨਾਂ ਨੂੰ ਬੰਦ ਦੀ ਸਜ਼ਾ ਜਿਹੜੀ ਦੇਣ ਜਾ ਰਹੀ ਹੈਗੀ ਆ ਸਾਡੀ ਇੰਡੀਅਨ ਕਾਨੂੰਨ। ਬਾਕੀ ਜਿਹੜਾ ਹੈਗਾ ਹੈ ਕਨਸੈਪਸ਼ਨ ਤਾਂ ਇਹ ਕਿ ਵੀ 6 ਮਹੀਨੇ ਦੇ ਵਿੱਚ ਵਿੱਚ ਟ੍ਰਾਇਲ ਚੱਲਦਾ ਹੈਗਾ, 6 ਮਹੀਨੇ ਵੀ ਬਹੁਤ ਜ਼ਿਆਦਾ ਸਮਾਂ ਮੈਂ ਕਹਿ ਰਹੀ ਹਾਂ, ਲੇਕਿਨ ਇਹ ਤਾਂ ਬਣਦਾ ਤਾਂ ਇਹਨਾਂ ਨੂੰ ਇਹ ਕਿ ਵੀ 3 ਮਹੀਨੇ ਦਾ ਜਿਹੜਾ ਸਮਾਂ ਰੱਖਿਆ ਜਾਵੇ, 3 ਮਹੀਨੇ ਦੇ ਅੰਦਰ ਅੰਦਰ ਜਿਹੜੀ ਹੈਗੀ ਹੈ ਸ਼ੋਰਟ ਪੀਕ ਦੇ ਵਿੱਚ ਇਹਨਾਂ ਨੂੰ ਇਹ ਟ੍ਰਾਇਲ ਜਿਹੜਾ ਉਹ ਚਲਾ ਕੇ ਅਤੇ ਅੱਗੇ ਜਿਹੜੀ ਉਹ ਸਾਰੀ ਆਪਣੀ ਜਿਹੜੀ ਹੈ ਪ੍ਰੋਸੈਸ ਆ ਜਿਹੜਾ ਉਹ ਕੰਪਲੀਟ ਕਰ ਲੈਣਾ ਚਾਹੀਦਾ। ਅਤੇ ਇਹੋ ਜਿਹੜੇ ਵਿਕਟਮ ਦੋਸ਼ੀ ਹੈਗੇ ਜਿਹੜੇ ਇਹੋ ਜਿਹੇ ਇੱਦਾਂ ਦੇ ਜਿਹੜੇ ਕ੍ਰਿਮੀਨਲ ਨੇ ਉਹਨਾਂ ਨੂੰ ਜਲਦੀ ਤੋਂ ਜਲਦੀ ਸਜ਼ਾ ਜਿਹੜੀ ਮਿਲਣ ਦਾ ਪ੍ਰਾਵਧਾਨ ਹੋਣਾ ਚਾਹੀਦਾ ਹੈ। ਇਹ ਕਾਨੂੰਨ ਸਰਕਾਰ ਨੇ ਸਖ਼ਤ ਤਾਂ ਬਣਾਏ ਹੈਗੇ ਆ ਜੀ, ਪਰ ਉਹ ਰੇਪ ਦੀਆਂ ਇੰਸੀਡੈਂਟਸ ਉਹਦੀ ਲਗਭਗ ਅਸੀਂ ਅਖਬਾਰਾਂ ਵਿੱਚ ਪੜ੍ਹਦੇ ਹਾਂ, ਕਿਉਂ ਨਹੀਂ ਰੁਕਦੀਆਂ? ਵੇਖੋ ਸਾਹਿਬ, ਇਹ ਇੱਕ ਅਲੱਗ ਵਿਸ਼ਾ ਹੈ, ਇਹਦੇ 'ਤੇ ਇੱਕ ਲੰਬੀ ਬਹਿਸ ਹੋ ਸਕਦੀ ਹੈ ਜੇਕਰ ਆਪਣਾ ਇਹਦੇ 'ਤੇ ਅਸੀਂ ਮੈਡੀਕਲ ਡਿਪਾਰਟਮੈਂਟ ਨੂੰ ਨਾਲ ਲੈ ਕੇ ਚੱਲੀਏ। ਕੁਛ ਕਾਰਨ ਨੇ ਕਿ ਇਹਦੇ ਪਿੱਛੇ ਕੁਛ
ਫਿਜ਼ੀਕਲ ਕਾਰਨ ਵੀ ਹੈਗੇ ਨੇ ਤੇ ਕੁਛ ਸਮਾਜਿਕ ਕਾਰਨ ਵੀ ਹੈਗੇ ਨੇ। ਸਮਾਜਿਕ ਕਾਰਨ ਦੇ ਵਿੱਚ ਆਪਾਂ ਜਿਹੜੀ ਫਿਜ਼ੀਕਲ ਕਾਰਨ ਦੀ ਮੈਂ ਗੱਲ ਕੀਤੀ ਆ, ਇਹ ਇੱਕ ਬੜਾ ਲੰਬਾ ਚੌੜਾ ਇੱਕ ਵਿਗਿਆਨ ਦਾ ਵਿਸ਼ਾ ਇਹ। ਇਹਦੇ ਵਿੱਚ ਵੀ ਕੋਈ ਰਸਾਇਣਾਂ ਦੀ ਵਾਧ ਘਾਟ ਜਿਹੜੀ ਹੈਗੀ ਆ ਉਸ ਪਾਸੇ ਵੱਲ ਇੱਕ ਮਨੁੱਖ ਨੂੰ ਪ੍ਰੇਰਿਤ ਕਰਦੀ ਹੈ। ਇੱਕ ਜਿਹੜੀ ਸਮਾਜਿਕ ਜਿਹੜੀ ਅਸੀਂ ਕਹਿ ਦਿੰਦੇ ਹਾਂ ਸਮਾਜ ਵੀ ਇਹਦੇ ਵਿੱਚ ਜਿਵੇਂ ਸਮਾਜਿਕ ਤੌਰ 'ਤੇ ਦੇਖਿਆ ਜਾਵੇ ਤਾਂ ਵੀ ਜੇ ਘਰ ਦੇ ਵਿੱਚ ਹੈ, ਜਿਵੇਂ ਹੁਣ ਮੰਨ ਲਓ ਕਿ ਇੱਕ ਲੜਕਾ ਹੈ, ਉਹਨੂੰ ਘਰ ਦੇ ਵਿੱਚ ਉਹਦੀ ਮਦਰ ਜਿਹੜੀ ਇਹ ਗੱਲ ਕਵੇ ਕਿ ਬੇਟਾ ਜੇਕਰ ਤੂੰ ਮਤਲਬ ਕਿਸੇ ਬਾਹਰ ਕਿਸੇ ਬੇਟੀ ਦੇ ਨਾਲ ਕੋਈ ਗਲਤ ਕੰਮ ਕਰਕੇ ਆਇਆ, ਇਹ ਗੱਲ ਸਾਡੇ ਜਿਹੜੇ ਦਿੱਲੀ ਦੇ ਮੁੱਖ ਮੰਤਰੀ ਸਾਹਿਬ ਉਹਨਾਂ ਨੇ ਵੀ ਇਹ ਮੁੱਦਾ ਚੁੱਕਿਆ ਸੀਗਾ ਕਿ ਜੇਕਰ ਤੂੰ ਬਾਹਰ ਕਿਸੇ ਲੜਕੀ ਦੇ ਨਾਲ ਕੋਈ ਗਲਤ ਕੰਮ ਕਰਕੇ ਆਇਆ, ਗਲਤ ਹਰਕਤ ਕਰਕੇ ਆਇਆ, ਅਤੇ ਮੇਰਾ ਤੇਰੇ ਨਾਲ ਉਸ ਦਿਨ ਤੋਂ ਹੀ ਰਿਸ਼ਤਾ ਖਤਮ। ਇਹੀ ਗੱਲ ਭੈਣ ਨੂੰ ਸਮਝਾਉਣੀ ਚਾਹੀਦੀ ਭਰਾ ਨੂੰ ਕਿ ਜੇ ਤੂੰ ਕੋਈ ਬਾਹਰ ਕਿਸੇ ਧੀ ਭੈਣ ਦੇ ਨਾਲ ਕੁਛ ਮੰਦਭਾਗੀ ਘਟਨਾ ਘਟਦੀ ਤਾਂ ਫਿਰ ਉਹ ਮੇਰਾ ਰਿਸ਼ਤਾ ਤੇਰੇ ਨਾਲ ਖਤਮ ਆ। ਇਹ ਚੀਜ਼ਾਂ ਸਾਨੂੰ ਸਮਾਜਿਕ ਤੌਰ 'ਤੇ ਘਰ ਤੋਂ ਹੀ ਜਿਹੜੇ ਯੰਗਸਟਰ ਜਾਂ ਲੜਕੇ ਹੈਗੇ ਨੇ ਉਹਨਾਂ ਨੂੰ ਸਿਖਾਉਣੀਆਂ ਪੈਣਗੀਆਂ, ਦੱਸਣੀਆਂ ਪੈਣਗੀਆਂ ਘਰ ਦੇ ਵਿੱਚੋਂ ਹੀ। ਪਹਿਲਾਂ ਇਹ ਚੀਜ਼ਾਂ ਜਦੋਂ ਅਸੀਂ ਘਰ ਦੇ ਵਿੱਚੋਂ ਸੁਧਾਰ ਲਿਆਵਾਂਗੇ ਤਾਂ ਹੀ ਜਾ ਕੇ ਸਮਾਜ ਦੇ ਵਿੱਚ ਸੁਧਾਰ ਆਉਣਾ, ਤਾਂ ਹੀ ਇਹ ਚੀਜ਼ਾਂ। ਇਹਦੇ ਪਿੱਛੇ ਬੜੀ ਬੈਕਗਰਾਉਂਡ ਹੈ ਭਾਰਤ ਸਾਹਿਬ, ਇਹਦੇ ਪਿੱਛੇ ਫਿਜ਼ੀਕਲ, ਇਹਦੇ ਵਿਗਿਆਨ ਬੜਾ ਕੁਛ ਕਹਿੰਦਾ ਨੇ। ਜਦੋਂ ਉਹਨੂੰ ਅਸੀਂ ਖੋਜਣ ਲੱਗਦੇ, ਪੜ੍ਹਨ ਲੱਗਦੇ ਹਾਂ ਨਾ, ਇਹਦੇ ਪਿੱਛੇ ਉਹ ਸਾਰੇ ਕਾਰਨਾਂ ਨੂੰ ਬਹਿ ਕੇ ਵਿਚਾਰਨ ਦੀ ਲੋੜ ਹੈ, ਵਿਚਾਰ ਕੇ ਫਿਰ ਉਹਨਾਂ ਦੀ ਸਹੀ ਜਿਹੜੀ ਦਿਸ਼ਾ ਜਿਹੜੇ ਨਿਰਧਾਰਿਤ ਕਰਨੀ ਚਾਹੀਦੀ, ਦਿਸ਼ਾ ਤੋਂ ਭਾਵ ਕਿ ਉਹਨਾਂ ਦੀ ਟ੍ਰੀਟਮੈਂਟ ਸ਼ੁਰੂ ਕਰਨੀ ਚਾਹੀਦੀ ਹੈ। ਅਤੇ ਵਿਗਿਆਨ ਤਾਂ ਇਹ ਵੀ ਕਹਿੰਦਾ ਇਸ ਖੇਤਰ ਦੇ ਵਿੱਚ ਕਿ ਵੀ ਕੁਛ ਇਸ ਹੱਦ ਤੱਕ ਕਈ ਜਿਹੜੀ ਮੈਟਾਬੋਲਿਜ਼ਮ ਕਹੀਆਂ ਦਾ ਜੋ ਉਹਨੂੰ ਦੇਖੀਏ ਮੈਟਾਫਿਜ਼ਿਕਸ ਕਹਿੰਦੀ ਹੈ, ਜੇ ਕਈ ਤਾਂ ਇਸ ਤੱਕ ਵੀ ਗਿਰ ਜਾਂਦੇ ਨੇ ਕਿ ਉਹਨਾਂ ਨੂੰ ਸਿਵਾਏ ਮੌਤ ਦੀ ਸਜ਼ਾ ਤੋਂ ਕੋਈ ਉਹਨਾਂ ਦਾ ਇਲਾਜ ਨਹੀਂ ਹੈਗਾ, ਵੀ ਉਹ ਸਮਾਜ ਦੇ ਵਿੱਚ ਉਹ ਬੇਹੱਦ ਖਤਰਨਾਕ ਹੁੰਦੇ ਨੇ। ਇਹ ਸਾਰੀਆਂ ਚੀਜ਼ਾਂ ਨਾ ਜਿਹੜੀਆਂ ਇਹ ਇੱਕ ਸੋਚਣ ਵਿਚਾਰਨ ਦੀ ਅਤੇ ਇੱਕ ਜਿਹੜੇ ਬੈਠ ਕੇ ਅਵੇਅਰ ਕਰਨ ਦੀ ਲੋੜ ਹੈ ਸਾਨੂੰ, ਸਮਾਜ ਦੇ ਲੋਕਾਂ ਨੂੰ ਜਾਂ ਜਿਹੜੇ ਹੈਗੇ ਆ ਜਿਹੜੇ ਮਾਂ ਬਾਪ ਹੈਗੇ ਨੇ ਜਵਾਨ ਮੁੰਡਿਆਂ ਦੇ, ਉਹਨਾਂ ਨੂੰ ਵੀ ਇਹ ਚੀਜ਼ਾਂ, ਉਹਨਾਂ ਦੀ ਵੀ ਕਾਉਂਸਲਿੰਗ ਕਰਨ ਦੀ ਲੋੜ ਹੈ ਵੀ ਇਹੋ ਜਿਹੀਆਂ ਸਾਨੂੰ ਟੀਮਾਂ ਬਣਾ ਕੇ ਨਾ ਪਿੰਡਾਂ ਸ਼ਹਿਰਾਂ ਦੇ ਵਿੱਚ ਜਿਹੜੀ ਹੈਗੀ ਉੱਥੇ ਜਾ ਕੇ ਇਹ ਇਹ ਜੇ ਕਹਿ ਦਈਏ ਨਾ ਇਕੱਲੇ ਤੌਰ 'ਤੇ, ਇਕੱਲੇ ਤੌਰ 'ਤੇ ਟੀਮਾਂ ਕੁਛ ਨਹੀਂ ਕਰ ਸਕਦੀਆਂ, ਜੇਕਰ ਸਰਕਾਰਾਂ ਉਹਨਾਂ ਨੂੰ ਥੋੜ੍ਹੀ ਜਿਹੀ ਉਹਨਾਂ ਦੀ ਮਦਦ ਕਰਨ ਅਤੇ ਸਮਾਜ ਅੱਗੇ ਆਵੇ, ਉਹ ਟੀਮਾਂ ਜਾ ਕੇ ਪਿੰਡਾਂ ਦੇ ਵਿੱਚ ਉੱਥੇ ਉਹਨਾਂ ਨੂੰ ਸੋਰਸਿਸ ਪ੍ਰੋਵਾਈਡ ਕੀਤੇ ਜਾਣ ਅਤੇ ਉਹ ਜਾ ਕੇ ਟੀਮਾਂ ਪਿੰਡਾਂ ਦੇ ਵਿੱਚ ਲੋਕਾਂ ਨੂੰ ਇਕੱਠੇ ਕਰਕੇ ਇਸ ਚੀਜ਼ ਬਾਰੇ ਦੱਸਣ, ਸਮਾਜਿਕ ਤੌਰ 'ਤੇ ਵੀ ਅਤੇ ਜਿਹੜਾ ਹੈਗਾ ਫਿਜ਼ੀਕਲ ਤੌਰ 'ਤੇ ਵੀ ਜੋ ਜੋ ਇਹਦੇ ਪਿੱਛੇ ਕਾਰਨ ਨੇ ਉਹ ਵੀ ਇਹ ਬੜੇ ਲੰਬੇ ਚੌੜੇ ਕਾਰਨ ਨੇ। ਅੱਛਾ, ਇੱਕ ਸਾਡੀ ਧਾਰਮਿਕ ਸੁਸਾਇਟੀ ਆ, ਅਸੀਂ ਬੜੇ ਸਾਡੇ ਧਾਰਮਿਕ ਲੀਡਰ ਆ ਹਰ ਧਰਮ ਵਿੱਚ, ਅਸੀਂ ਧਾਰਮਿਕ ਸੁਸਾਇਟੀ ਦੱਸਦੇ ਹਾਂ ਵੀ ਇੰਡੀਆ ਸਾਡਾ ਬੜਾ ਧਾਰਮਿਕ ਆ, ਫਿਰ ਵੀ ਇਹ ਇੰਸੀਡੈਂਟ ਕਿਉਂ ਵੱਧ ਰਿਹਾ? ਪ੍ਰੋਬਲਮ ਤਾਂ ਇੱਥੇ ਕ੍ਰੀਏਟ ਹੋਣੀ ਪਰ ਸਾਹਿਬ, ਜਿਹੜੀਆਂ ਕੰਟਰੀਆਂ ਦੇ ਵਿੱਚ ਧਰਮ ਦੇ ਨਾਂ 'ਤੇ ਕੋਈ ਵਿਵਾਦ ਹੀ ਨਹੀਂ ਹੈਗੇ ਉੱਥੇ ਇਸ ਤਰ੍ਹਾਂ ਦੇ ਮਸਲੇ ਬਹੁਤ ਘੱਟ ਨੇ। ਵਰਲਡ ਲੈਵਲ 'ਤੇ ਤੁਸੀਂ ਜਿੰਨੀਆਂ ਵੀ ਦੇਖੋ ਨਾ ਡਿਵੈਲਪਡ ਕੰਟਰੀਆਂ ਨੇ, ਉੱਥੇ ਕੋਈ ਧਰਮਾਂ ਦਾ ਵਿਵਾਦ ਨਹੀਂ। ਇਹ ਸਾਰੀਆਂ ਚੀਜ਼ਾਂ ਤੁਸੀਂ ਅੱਜ ਦੇਖ ਲਓ ਨਾ, ਜੇ ਐਨ ਯੂ ਦੇ ਵਿੱਚ ਕੀ ਹੋਈ ਜਾ ਰਿਹਾ, ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਇਹ ਇੱਕ ਨਾ ਮੈਨੂੰ ਲੱਗਦਾ ਇਸੇ ਚੀਜ਼ 'ਚੋਂ ਪੈਦਾ ਹੁੰਦੀਆਂ ਨੇ, ਕਿਉਂਕਿ ਮੈਂ ਬਾਕੀ ਦੇ ਨਾਲ ਕਹਿਣ ਤੋਂ ਵੀ ਗਰੇਜ਼ ਨਾ ਕਰਾਂ ਤਾਂ। ਹੁਣ ਤੁਸੀਂ ਦੇਖੋ ਵੀ ਇੰਨੇ ਸਾਰੇ ਧਾਰਮਿਕ ਆਗੂ ਨੇ ਕਈ ਡੇਰਿਆਂ ਦੇ, ਤੁਸੀਂ ਦੇਖੋ ਵੀ ਉਹ ਅੱਜ ਜੇਲ੍ਹਾਂ ਦੇ ਚੱਕੀਆਂ ਪੀਸ ਰਹੇ ਨੇ, ਉੱਥੇ ਇਹ ਕੁਛ ਉਸ 'ਤੇ ਬਹੁਤ ਵੱਡੇ ਪੱਧਰ 'ਤੇ ਉੱਥੇ ਇਹ ਚੀਜ਼ਾਂ ਹੋ ਰਹੀਆਂ ਨੇ, ਰੇਪ ਹੋਏ ਨੇ ਉਹਨਾਂ ਦੇ, ਰੇਪ ਵੀ ਹੋਏ, ਹੋਰ ਵੀ ਬੜੇ ਕੁਕਰਮ ਹੋਏ ਹੈ। ਅਸੀਂ ਕਹਿ ਨਹੀਂ ਸਕਦੇ ਵੀ ਕਿ ਧਾਰਮਿਕ ਸੰਸਥਾਵਾਂ ਦੇ ਵਿੱਚ ਕੋਈ ਇਹਦੀ ਕੋਈ ਗਰੰਟੀ ਨਹੀਂ ਹੈ ਕਿ ਧਾਰਮਿਕ ਜਿਹੜਾ ਬੰਦਾ ਹੈ ਕਿ ਉਹ ਵੀ ਜਿਹੜਾ ਹਰਕਤ ਨਹੀਂ ਕਰਦਾ। ਇਹ ਸਾਰੀਆਂ ਚੀਜ਼ਾਂ ਇਹਨਾਂ ਦੇ ਮੈਨੂੰ ਤਾਂ ਲੱਗਦਾ ਉਪਜੀਆਂ ਹੈ ਇੱਥੋਂ ਹੀ ਆ ਚੀਜ਼ਾਂ, ਇਹ ਵਾਦ ਵਿਵਾਦ ਹੀ ਸਾਰੇ ਇੱਥੋਂ ਖੜੇ ਹੁੰਦੇ ਨੇ, ਕਿਉਂਕਿ ਜਿਵੇਂ ਹੁਣ ਮੰਨ ਲਓ ਵੀ ਜਿਵੇਂ ਹਿੰਦੂ ਰਾਸ਼ਟਰਵਾਦ ਆ, ਇਹ ਦੂਜੀਆਂ ਤੀਜੀਆਂ ਚੀਜ਼ਾਂ ਬਣਦੀਆਂ, ਉਹ ਸੋਚਦੇ ਨੇ ਵੀ ਜਿਹੜੀ ਕਿਸੇ ਦੂਸਰੀ ਕਮਿਊਨਿਟੀ ਦੇ ਦੂਸਰੇ ਧਰਮ ਦੀ ਕੋਈ ਲੜਕੀ ਆ ਉਹਦੇ ਨਾਲ ਇਸ ਤਰ੍ਹਾਂ ਦਾ ਜਿਹੜੀ ਹੈ ਘਟੀਆ ਹਰਕਤ ਕਰਕੇ ਉਸ ਕਮਿਊਨਿਟੀ ਨੂੰ, ਉਸ ਜਿਹੜੇ ਧਰਮ ਨੂੰ ਕੋਈ ਨੁਕਸਾਨ ਪਹੁੰਚਾਉਣਾ ਜਾਂ ਉਹਨੂੰ ਮਾਨਸਿਕ ਤੌਰ 'ਤੇ ਪ੍ਰਤਾੜਨਾ ਦੇਣੀ, ਇਹ ਚੀਜ਼ਾਂ ਸਾਰੀਆਂ ਇੱਥੋਂ ਹੀ ਉਪਜੀਆਂ। ਇਹ ਵੀ ਹਾਂ, ਬਿਲਕੁਲ। ਚਲੋ, ਥੈਂਕ ਯੂ ਵੈਰੀ ਮੱਚ। ਥੈਂਕ ਯੂ ਵੈਰੀ ਮੱਚ। ਥੈਂਕ ਯੂ।